ਹੋਰ ਵੀਰੋ ਕੀ ਹਾਲ ਚਾਲ, ਉਮੀਦ ਕਰਦਾ ਤੁਸੀਂ ਸਾਰਿਆਂ ਨੇ ਠੀਕ ਹੋਵੋਗੇ। ਅੱਜ ਸਾਡਾ ਕੰਮ ਨਿਬੜ ਗਿਆ। ਆ ਕੋਠੀ ਵੇਖੋ ਜੀ। ਔਰ ਹੁਣ ਇੱਥੋਂ ਅਸੀਂ ਚੱਲੇ ਆ। ਸਮਾਨ ਸਮੂਨ ਸਾਡਾ ਪੈਕ ਹੈ। ਆ ਬੰਦੇ ਅਸੀਂ ਰੱਖੇ ਜੀ, ਬੰਦੇ ਕੰਮ ਤੇ ਖੁਸ਼ ਪੂਰਾ। ਤੇ ਸਮਾਨ ਅਸੀਂ ਰੱਖ ਲਿਆ ਐਕਟਿਵਾ ਵਿੱਚ। ਇੱਥੋਂ ਜਾਣ ਤੋਂ ਪਹਿਲਾਂ ਤੁਹਾਨੂੰ ਅਸੀਂ ਸਾਰੀ ਕੋਠੀ ਦੀ ਕੰਮ ਜ਼ਰੂਰ ਦਿਖਾਵਾਂਗੇ। ਆ ਵੇਖੋ ਜੀ, ਇਹ ਸੁਸਾਇਟੀ ਹੈ ਜੀ ਜਿੱਥੇ ਅਸੀਂ ਮੌਕੇ ਤੇ ਕੰਮ ਕਰਕੇ ਚੱਲੇ ਆ। ਉਹਦੇ ਨਾਲ ਹੀ ਫਿਰ ਸਾਡਾ ਕੰਮ ਚੈੱਕ ਕਰੋ ਔਰ ਦੱਸੋ ਤੁਹਾਨੂੰ ਕੰਮ ਕਿਵੇਂ ਦਾ ਲੱਗਿਆ। ਔਰ ਲਾਈਕ ਔਰ ਸਬਸਕ੍ਰਾਈਬ ਜ਼ਰੂਰ ਕਰਿਓ।